ਜੈ ਕਰਦੇ ਧੰਨ ਕਰਦੇ ਜੈ ਭੀਮ ਜੈ ਭਾਰਤ। ਗੁਰੂ ਰੂਪ ਪਿਆਰੀ ਸਤਿ ਸੰਗਤ ਜੀਓ, ਅੱਜ ਦੁੱਖਾਂ ਦੇ ਪਹਾੜ ਸਾਡੇ ਸਮਾਜ 'ਤੇ, ਜੋ ਕਿ ਪੂਰਾ ਭਾਰਤ ਵਿੱਚ ਬਹੁਤ ਵੱਡੀ ਇੱਕ ਦੁੱਖ ਦੀ ਕਹਾਣੀ ਹੈ। ਜਗਤ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ, ਜੋ ਕਿ 510 ਸਾਲ ਤੋਂ ਇਤਿਹਾਸਿਕ ਸਥਾਨ ਦੁਰਗਾਬਾਦ ਦਿੱਲੀ ਵਿੱਚ ਆਦੀਆਂ ਸਰਕਾਰਾਂ ਨੇ ਉਹਨੂੰ ਢਾ ਦਿੱਤਾ ਗਿਆ, ਉਸਦੇ ਰੋਸ ਵਿੱਚ ਪੂਰਾ ਭਾਰਤ, ਜੋ ਕਿ 10 ਤਰੀਕ ਤੋਂ ਲੈ ਕੇ ਕਦੇ ਅਸੀਂ ਰੋਡ ਜਾਮ ਕਰਦੇ ਹਾਂ, 13 ਤਰੀਕ ਨੂੰ ਪੂਰੇ ਪੰਜਾਬ, ਪੂਰੇ ਭਾਰਤ ਨੇ ਸ਼੍ਰੀ ਗੁਰੂ ਦਾਸ ਸਾਧੂ ਸੰਪਤਾ ਸਟੱਡੀ ਦੀ ਜਿੱਤ ਪੰਜਾਬ ਦਾਸ ਚੇਅਰਮੈਨ ਹੋਣ ਦੇ ਨਾਤੇ ਸੰਗਤਾਂ ਨੂੰ ਬੇਨਤੀ ਕੀਤੀ, ਰੋਸ ਬੜਾ ਵਧੀਆ ਪ੍ਰਦਰਸ਼ਨ ਕੀਤਾ, ਜਿਹੜਾ ਕਿ ਕਿਸੇ ਦਾ ਵੀ ਅਸੀਂ ਨੁਕਸਾਨ ਨਹੀਂ ਕੀਤਾ, ਕਿਸੇ ਕੁਛ ਹੋਰ ਨਹੀਂ ਕੀਤਾ, ਉਹ ਵਧਾਈ ਦੇ ਪਾਤਰ ਨੇ ਨੌਜਵਾਨ। ਉਸ ਤੋਂ ਬਾਅਦ ਹੁਣ ਕੀ ਹੋਇਆ, ਫਿਰ 21 ਤਰੀਕ ਨੂੰ ਅਸੀਂ ਦਿੱਲੀ ਵਿੱਚ ਜਾ ਕੇ, ਜੋ ਪੂਰੇ ਭਾਰਤ ਵਿੱਚੋਂ ਜਗ੍ਹਾ ਜਗ੍ਹਾ ਤੋਂ ਉੱਥੇ ਸੰਗਤਾਂ ਦਾ ਇਕੱਠ ਹੋਇਆ, ਅਸੀਂ ਸਭ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ। ਔਰ ਜੋ ਗੁਰੂ ਰਵਿਦਾਸ ਚੱਕ ਹਕੀਮ ਇਤਿਹਾਸਿਕ ਸਥਾਨ, ਸਾਡੇ ਨੌਜਵਾਨਾਂ ਨੇ ਇੱਕ ਬਹੁਤ ਵੱਡੀ ਸੋਚ ਰੱਖੀ ਹੈ, ਔਰ ਪਾਰਟੀਆਂ ਬਾਜ਼ੀਆਂ ਨੂੰ ਛੱਡਦੇ ਹੋਏ ਇੱਕ ਬਹੁਤ ਵਧੀਆ ਬਹੁਜਨ ਫਰੰਟ ਪੰਜਾਬ ਬਣਾਇਆ, ਇੱਕ ਸਭਾ ਬਣਾਈ ਹੈ, ਔਰ ਉਹ ਰਾਤ ਡੇਰਾ ਸੱਚਖੰਡ ਪੜਵਾ, ਜਿੱਥੇ ਇੱਕ ਪੰਜਾਬ ਦੇ ਗੁਰੂ ਰਵਿਦਾਸ ਮਹਾਰਾਜ ਤੀਰਥ ਸਥਾਨ ਸਰੋਵਰ ਬਣਿਆ, ਔਰ ਇੱਥੇ ਸੰਗਤਾਂ ਰਾਤ ਪਹੁੰਚੀਆਂ, ਸਾਡੇ ਨਾਲ ਵਿਚਾਰਧਾਰਾ ਕੀਤੀਆਂ, ਅਸੀਂ ਮਤਲਬ ਖੁਸ਼ ਹੋ ਕੇ ਉਹਨਾਂ ਦਾ ਪੂਰਾ ਪੂਰਾ ਸ਼੍ਰੀ ਗੁਰਦਾਸ ਸਾਧੂ ਸੰਪਰਦਾ ਸਾਡੀ ਜਿਹੜੀ ਆ, ਅਸੀਂ ਉਹਨਾਂ ਨੂੰ ਸਮਰਥਨ ਦਿੱਤਾ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੇ ਪਿੱਛੇ ਹਟੇ ਨਹੀਂ ਹਟਾਂਗੇ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਜੋ ਵੀ ਤੁਸੀਂ ਕਰਨਾ, ਆਪਾਂ ਕਿਹਦਾ ਨੁਕਸਾਨ ਨਹੀਂ ਕਰਨਾ, ਕਿਸੇ ਨੂੰ ਵੱਧ ਘੱਟ ਬੋਲਣਾ ਨਹੀਂ, ਆਪਣੇ ਹੱਕਾਂ ਨੇ ਜੋ ਲੜਾਈ ਕਰਨੀ ਉਹ ਕਰਨੀ ਹੈ। ਔਰ ਬਹੁਤ ਖੁਸ਼ੀ ਦੀਆਂ ਗੱਲਾਂ ਹੋਈਆਂ, ਅਸੀਂ ਉਹਨਾਂ ਨੂੰ ਸਰਬੱਤ ਵੀ ਸਰੂਪਿਆਂ ਨਾਲ ਕੀਤਾ, ਉਹਨੇ ਬਹੁਤ ਵੱਡਾ ਇੱਕ ਹੋਰ ਵਿਚਾਰ ਕੀਤੀ ਹੈ, ਜੋ ਕਿ ਗੁਰੂ ਜੀ ਦਾ ਸਥਾਨ ਬਦਲੇ ਦਿੱਲੀ ਤੁਲਗਾਬਾਦ, ਔਰ 96 ਮੁੰਡੇ ਸਾਡੇ ਜਿਨ੍ਹਾਂ ਦੇ ਪਰਚੇ ਦਰਜ ਹੋਏ ਹੈ, ਔਰ ਪੰਜਾਬ ਵਿੱਚ ਉਹਨਾਂ ਦੇ ਘਰਾਂ ਵਿੱਚ ਸਹਾਇਤਾ ਕਰਨ ਲਈ ਮਾਲੀ 20,000 ਰੁਪਇਆ ਦੇਣਾ ਮੰਨਿਆ। ਸੰਤ ਜਸਵਿੰਦਰ ਪਾਲ ਜੀ ਔਰ ਸੈਕਟਰੀ ਬਾਲ ਕਿਸ਼ਨ ਜੀ, ਪ੍ਰਧਾਨ ਮਾਸਟਰ ਕਲਾਮ ਜੀ, ਸੰਤ ਬੀਬੀ ਬਿਮਲਾ ਰਾਣੀ ਦਾਸ ਨੂੰ ਬੇਨਤੀ ਕੀਤੀ ਵੀ ਆਪਾਂ 41,000 ਰੁਪਈਆ ਸੇਵਾ ਦੀ ਤਲ ਫੁੱਲ ਸੇਵਾ ਕਰਨੀ, ਉਹ ਵੀ ਅਸੀਂ ਕੀਤਾ। ਔਰ ਜਿਹੜਾ ਕਿ ਕਿਸੇ ਦਾ ਘਰਾਓ ਵੀ ਕਰਨਾ ਹੈ, ਨਿੜਤੇ ਆ ਰਹੇ ਆ 3-4, ਜਿਸ ਤਰ੍ਹਾਂ ਕਿ ਫੁਆੜੇ ਵਿੱਚ ਸੋਮ ਪ੍ਰਕਾਸ਼ ਜੀ ਘਰਾਓ ਕਰਨਾ ਉਹਨਾਂ ਨੇ ਜਾਂ ਹੋਰ ਕਰਨੇ ਆ, ਸਾਨੂੰ ਉਹਨਾਂ ਨੇ ਇਹ ਵੀ ਬੱਚਿਆਂ ਨੇ ਕਿਹਾ ਵੀ ਅਸੀਂ ਸੰਤਾਂ ਨੂੰ ਕਿਸੇ ਨੂੰ ਨਾਲ ਨਹੀਂ ਲੈ ਕੇ ਜਾਣਾ ਘਰਾਓ 'ਤੇ, ਅਸੀਂ ਗੁਰੂ ਘਰ ਤੋਂ ਚੱਲਣਾ ਹੈ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਤੁਸੀਂ ਆ ਕੇ ਸਾਨੂੰ ਉੱਥੇ ਆਸ਼ੀਰਵਾਦ ਦੇਣੀ ਹੈ, ਚੜ੍ਹਦੀ ਕਲਾ 'ਚ ਪਿਆਰ ਦੇ ਨਾਲ ਅਸੀਂ ਆਪਣਾ ਕੰਮ ਕਰ ਸਕੀਏ। ਸਤਿ ਸੰਗਤ ਜੀ, ਦਾ ਚੇਅਰਮੈਨ ਹੈ, ਅਸੀਂ ਜਾ ਰਹੇ ਹਾਂ ਸਵੇਰੇ ਗੁਰਦੁਆਰਾ ਸਾਹਿਬ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੈਡੀ ਸੰਤ ਜਨ, ਕਿਉਂ ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਅਸੀਂ ਜਾ ਕੇ ਉੱਥੇ ਉਹਨਾਂ ਨੂੰ ਆਸ਼ੀਰਵਾਦ ਦੇਣੀ ਹੈ ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ, ਚੰਗੇ ਕੰਮ ਕਰਦੇ ਰਹੋ। ਅਤੇ ਮੈਂ ਇਹ ਵੀ ਨਾਲ ਬੇਨਤੀ ਕਰਦੇ ਹਾਂ
ਜਿੱਥੇ ਜਿੱਥੇ ਵੀ ਧਰਨਾ ਲਾਉਣਾ ਉਹਨਾਂ ਨੂੰ ਗਿੱਲਾ ਕਰਨ ਦੀ ਲੋੜ ਨਹੀਂ। ਜੇਕਰ ਤੁਸੀਂ ਅਹੁਦਿਆਂ 'ਤੇ ਬੈਠੇ ਹੋ, ਸਾਡਾ ਹੱਕ ਬਣਦਾ ਤੁਹਾਡੇ ਕੋਲ ਜਾਣਾ, ਤੁਸੀਂ ਸਾਡੇ ਤੋਂ ਪਹਿਲਾਂ ਜਾ ਕੇ ਸਾਡੇ ਨੌਜਵਾਨਾਂ ਦੇ ਕੋਲ ਜੇ ਗੱਲ ਕਰੋ ਵਿੱਚ ਬੈਠੋ ਅਤੇ ਨੌਜਵਾਨ ਇਹ ਨਾ ਕਰਨ। ਅੱਜ ਸਵੇਰੇ ਅਸੀਂ ਆਸ਼ੀਰਵਾਦ ਗੁਰਦੁਆਰੇ ਪਹੁੰਚ ਰਹੇ ਹਾਂ ਆਸ਼ੀਰਵਾਦ ਦੇਣ 'ਤੇ, ਪਰ ਉਹਨਾਂ ਬੱਚਿਆਂ ਦੇ ਸਾਨੂੰ ਕਿਸੇ ਦੇ ਕੋਲ ਨਾਲ ਨਹੀਂ ਲੈ ਕੇ ਜਾਣਾ। ਸੰਤ ਸਮਾਜ ਨੂੰ ਸਾਡਾ ਸਤਿਕਾਰ ਕਰਦੇ ਆ। ਉਹਨਾਂ ਨੇ ਕਿਹਾ ਬਾਬਾ ਜੀ ਜੇ ਕਿਸੇ ਮੰਤਰੀਆਂ ਨੇ ਆਉਣਾ ਤੁਹਾਡੇ ਸੰਤਾਂ ਦੇ ਕੋਲ ਚੱਲ ਕੇ ਆਉਣ, ਤੁਹਾਡਾ ਸਤਿਕਾਰ ਬਣਦਾ। ਅਸੀਂ ਨੌਜਵਾਨ ਮਤਾ ਪਾਸ ਕੀਤਾ ਵੀ ਤੁਹਾਨੂੰ ਨਾਲ ਲੈ ਕੇ ਨਹੀਂ ਜਾਣਾ, ਸਾਡੇ ਸਿਰ 'ਤੇ ਹੱਥ ਰੱਖਿਓ, ਸਾਨੂੰ ਆਸ਼ੀਰਵਾਦ ਦਿਓ, ਅਸੀਂ ਗੁਰੂ ਦੀ ਖਾਤਰ ਕੁਛ ਨਾ ਕੁਛ ਕਰ ਸਕੀਏ। ਜੈ ਕਰਦੇ, ਧੰਨ ਕਰਦੇ, ਜੈ ਭੀਮ, ਜੈ ਭਾਰਤ।